ਇੱਕ ਛੋਟੀ ਜਿਹੀ ਮੱਛੀ ਹੈ ਜੀ, ਪਰ ਉਹਦੀ ਜਿਹੜੀ ਆਵਾਜ਼ ਪ੍ਰੋਡਿਊਸ ਕਰਨ ਦੀ ਕਪੈਸਿਟੀ ਉਹ ਬਹੁਤ ਜ਼ਿਆਦਾ। ਇੱਥੇ ਮੈਂ ਗੱਲ ਕਰਨ ਜਾ ਰਿਹਾ 9 ਤੋਂ ਵੀ ਛੋਟੀ ਇੱਕ ਮੱਛੀ ਹੈਗੀ ਹੈ ਜੀ, ਉਹਦਾ ਨਾਂ ਬਰੀਡ ਹੈਗੀ ਹੈ ਜੀ, ਨਾਮ ਕਹਿਣ ਲੱਗਾ ਸੀ ਮੈਂ, ਡੈਨੀਨੋਲਾ ਸੈਰੇਬਰਮ। ਇਹ ਬਹੁਤ ਹੀ ਛੋਟੀ ਹੈ, ਕਹਿੰਦੇ ਆਪਣੇ ਚੀਚੀ ਦੇ 9 ਤੋਂ ਵੀ ਛੋਟੀ ਹੈ। ਇਹ ਏਸ਼ੀਆ ਦੀ ਇੱਕ ਮੱਛੀ ਦੀ ਕਿਸਮ ਹੈ, ਇੱਥੇ ਆਪਣੇ ਪਾਈ ਜਾਂਦੀ ਹੈ। ਇਹਦੀ ਲੰਬਾਈ ਸਿਰਫ 12 ਮਿਲੀਮੀਟਰ ਹੈ, ਪਰ ਆਵਾਜ਼ 140 ਡੈਸੀਬਲ ਤੱਕ। ਕਹਿੰਦੇ ਜਿਹੜਾ ਇੱਕ ਜੰਬੋ ਜੈਟ ਜਹਾਜ਼ ਹੁੰਦਾ, ਉਹਦੇ ਇੰਜਨ ਜੇ ਸਟਾਰਟ ਕਰੋ, ਉਹਦੀ ਆਵਾਜ਼ ਜਿੰਨੀ ਇਹਦੀ ਆਵਾਜ਼ ਦੀ ਗੂੰਜ ਪੈਂਦੀ ਹੈ। ਤੇ ਇਹਦਾ ਕੰਪੈਰੀਜ਼ਨ ਹਾਥੀ ਦੀ ਆਵਾਜ਼ ਨਾਲ ਕੀਤਾ ਗਿਆ। ਕਹਿੰਦੇ ਹਾਥੀ ਉੱਚੀ ਤੋਂ ਉੱਚੀ ਜੇ ਆਵਾਜ਼ ਪ੍ਰੋਡਿਊਸ ਕਰੇ ਤਾਂ 110 ਡੈਸੀਬਲ ਤੱਕ ਜਾਂਦੀ ਹੈ, ਪਰ ਇਹ ਮੱਛੀ 140 ਡੈਸੀਬਲ ਤੱਕ 140 ਡੈਸੀਬਲ ਤੱਕ ਪ੍ਰੋਡਿਊਸ ਕਰ ਸਕਦੀ ਹੈ। ਕਹਿੰਦੇ ਇਹਨੂੰ ਟਾਈਨੀ ਟੈਰਰ ਕਿਹਾ ਗਿਆ, ਇਹ ਤੋਂ ਡਰ ਲੱਗਦਾ ਕਹਿੰਦੇ ਛੋਟੀ ਜਿਹੀ ਮੱਛੀ ਤੋਂ। ਕਹਿੰਦੇ ਇਹਦੇ ਸੋਨਿਕ ਮਸਲ ਸਿਸਟਮ ਹੈ, ਉਹਦੇ ਨਾਲ ਆਪਣੇ ਹੱਡੀਆਂ ਨੂੰ ਰਗੜ ਕੇ ਇਹ ਆਵਾਜ਼ ਪ੍ਰੋਡਿਊਸ ਕਰਦੀ ਹੈ, ਤੇ ਇੱਕ ਸ਼ੌਕਵੇਵ ਲੈਵਲ ਸਾਊਂਡ ਉਸ ਵੇਲੇ ਟਰੈਵਲ ਕਰਦੀ ਹੈ। ਤੇ ਸਾਇੰਸਦਾਨ ਕਹਿੰਦੇ ਆ ਕਿ ਇਹ ਇੱਕ ਟੈਰੀਟਰੀ ਦੀ ਚੇਤਾਵਨੀ ਹੈ। ਜਦੋਂ ਕੋਈ ਹੋਰ ਜੀਵ ਜੰਤੂ ਦੀ ਟੈਰੀਟਰੀ 'ਚ ਆਉਂਦਾ, ਫਿਰ ਉਹਨੂੰ ਡਰਾਉਣ ਦੀ ਖਾਤਰ ਇੰਨੀ ਉੱਚੀ ਸਾਊਂਡ ਪ੍ਰੋਡਿਊਸ ਕੀਤੀ ਜਾਂਦੀ ਹੈ। ਇਹ ਮੱਛੀ ਸਾਬਤ ਕਰਦੀ ਹੈ ਕਿ ਕੋਈ ਚੀਜ਼ ਆਪਣੀ ਅੱਖਾਂ ਤੋਂ ਓਹਲੇ ਤਾਂ ਹੋ ਸਕਦੀ ਹੈ, ਪਰ ਉਹ ਇੰਨੀ ਉੱਚੀ ਆਵਾਜ਼ ਪ੍ਰੋਡਿਊਸ ਕਰਕੇ ਕਿਸੇ ਨਾ ਕਿਸੇ ਨੂੰ ਡਰਾ ਜ਼ਰੂਰ ਸਕਦੀ ਹੈ।